ਜਿਵੇਂ ਤੁਸੀਂ ਕੀ ਕਾਰਨ ਧਾਰਨਾ ਵੀ ਆਮ ਜੋ ਡੇਅਰੀ ਫਾਰਮਰ ਕਹਿੰਦੇ ਆ ਵੀ ਹਾਂਜੀ ਡੇਅਰੀ ਫਾਰਮਿੰਗ ਦਾ ਕਿੱਤਾ ਜਿਹੜਾ ਹੁਣ ਘਾਟੇ ਵੱਲ ਜਾ ਰਿਹਾ ਤੇ ਉਹਨਾਂ ਨੂੰ ਮੁਨਾਫਾ ਬਹੁਤ ਘੱਟ ਹੋ ਰਿਹਾ ਤੇ ਕਈ ਛੱਡ ਰਹੇ ਆ ਜੋ ਮਾਰਕੀਟ ਦੀ ਧਾਰਨਾ ਚੱਲ ਰਹੀ ਹੈ, ਤੇ ਤੁਸੀਂ ਇਸ ਚੀਜ਼ ਬਾਰੇ ਕੀ ਸੋਚਦੇ ਹੋ ਵੀ ਡੇਅਰੀ ਫਾਰਮ ਦੇ ਕਿੱਤੇ ਨੂੰ ਆਪਾਂ ਵਧੀਆ ਤਰੀਕੇ ਨਾਲ ਕਿਵੇਂ ਚਲਾ ਸਕਦੇ ਹਾਂ ਤੇ ਉਹਨੂੰ ਕਿਵੇਂ ਕਿੱਥੇ ਬਚਤ ਕਰਕੇ ਤੇ ਵਧੀਆ ਪ੍ਰੋਫਿਟ ਕਮਾ ਸਕਦੇ ਹਾਂ? ਤੇ ਬਾਰੇ ਕ੍ਰਿਸ਼ੀ ਹੈਲਪਲਾਈਨ ਦੇ ਸਾਡੇ ਦਰਸ਼ਕਾਂ ਨੂੰ ਦੱਸੋ। ਇਹਦਾ ਇਸ ਤਰ੍ਹਾਂ ਜੀ ਜਿਹੜਾ ਹੈਗਾ ਡੇਅਰੀ ਦੇ ਕਿੱਤੇ ਨੂੰ ਮੁਨਾਫੇ 'ਚ ਲਿਜਾਣ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਡਾ ਹਰਡ ਸਾਈਜ਼ ਆਉਂਦਾ ਵੀ ਸਾਡੇ ਕੋਲੇ ਜਾਨਵਰ ਕਿੰਨੇ ਆ, ਦੁੱਧ ਵਾਲੇ ਜਾਨਵਰ ਕਿੰਨੇ ਆ। ਇਹਦਾ ਜਿਹੜਾ ਹੈਗਾ ਸਭ ਤੋਂ ਜ਼ਰੂਰੀ ਹੈ ਇੱਕ ਜਿਹੜੀ ਹੈਗੀ ਹੈ ਤੁਹਾਡਾ ਯੂਨਿਟ ਦਾ ਸਾਈਜ਼ ਜਿਹੜਾ ਹੈਗਾ ਉਹ ਬਰਕਰਾਰ ਰੱਖਣਾ। ਇਹਨੂੰ ਕਈ ਹਿੱਸਿਆਂ 'ਚ ਵੰਡਿਆ ਜਾ ਸਕਦਾ। ਉਹ ਇਸ ਤਰ੍ਹਾਂ ਵੀ ਜੇ ਅਸੀਂ ਇਹਨੂੰ ਸਹਾਇਕ ਕਿੱਤੇ ਦੇ ਤੌਰ 'ਤੇ ਲੈਣਾ ਤੇ ਉਹ ਜਿਹੜੀ ਹੈਗੀ ਆ 6 ਜਾਨਵਰ ਤੋਂ ਵੱਡਾ ਸਾਈਜ਼ ਨਹੀਂ ਚਾਹੀਦਾ ਜਾਂ 6 ਤੋਂ ਘੱਟ ਵੀ ਨਹੀਂ ਚਾਹੀਦਾ। 6 ਗਾਈਆਂ ਜਿਹੜੀਆਂ ਹੈਗੀਆਂ ਦੁੱਧ ਵਾਲੀਆਂ ਜਿਹੜੀਆਂ ਉਹਨਾਂ ਦੇ ਨਾਲ 3 ਹੀਫਰ ਪ੍ਰੈਗਨੈਂਟ ਆ ਜਾਂਦੀਆਂ, 3 ਹੀਫਰ ਆ ਜਾਂਦੀਆਂ, 3 ਜਿਹੜੀਆਂ ਹੈਗੀਆਂ ਵੱਛੀਆਂ ਆ ਜਾਂਦੀਆਂ ਤੇ ਇਹ ਜਿਹੜੀ ਹੈਗੀ ਤਕਰੀਬਨ 15 ਦਾ ਯੂਨਿਟ ਬਣ ਜਾਂਦਾ। ਇਹ ਜਿਹੜੀ ਹੈਗੀ ਆ ਪ੍ਰੋਫਿਟੇਬਲ ਹੈ, ਇਹ ਮੁਨਾਫਾ ਦੇਊਗਾ ਹੀ ਦੇਊਗਾ, ਇਹਦੇ 'ਚ ਕੋਈ ਘਾਟਾ ਨਹੀਂ ਆਉਂਦਾ। ਇਸ ਤੋਂ ਉੱਤੇ ਜੇ ਤੁਸੀਂ ਜਿਹੜੀ ਹੈਗੀ ਹੈ ਇਹਨੂੰ ਜਿਹੜਾ ਹੈਗਾ ਛੋਟੇ ਕਿੱਤੇ ਦੇ ਤੌਰ 'ਤੇ ਲੈਣਾ ਆਪਣਾ ਰੁਜ਼ਗਾਰ ਚਲਾਉਣ ਵਾਸਤੇ ਬੰਦੇ ਨੇ ਚਲਾਉਣਾ ਤੇ ਉਹਨੇ ਜਿਹੜੀ ਹੈਗੀ ਹੈ ਇਹ 20 ਗਾਈਆਂ ਦਾ ਜਿਹੜਾ ਹੈਗਾ ਤੁਹਾਡਾ ਹਰਡ ਸਾਈਜ਼ ਚਾਹੀਦਾ। ਉਹ ਜੇ 20 ਜਾਨਵਰ ਜਿਹੜੇ ਹੈਗੇ ਤੁਹਾਡੇ ਕੋਲ ਦੁੱਧ ਵਾਲੇ ਚਾਹੀਦੇ ਆ ਉਹਦੇ ਨਾਲ ਜਿਹੜੀ ਹੈਗੀ ਆ 10 ਹੀਫਰ ਪ੍ਰੈਗਨੈਂਟ ਆ ਜਾਂਦੀਆਂ, 10 ਹੀਫਰ ਜਿਹੜੀਆਂ ਹੈਗੀਆਂ ਉਹ 1 ਸਾਲ ਥੱਲੇ ਆ ਗਈਆਂ, 10 ਜਿਹੜੀਆਂ ਹੈਗੀਆਂ ਛੋਟੇ ਬੱਚੇ ਆ ਗਏ। ਇਹ ਅੰਦਾਜ਼ਾ 50 ਦਾ ਜਿਹੜਾ ਹੈਗਾ ਯੂਨਿਟ ਬਣ ਜਾਂਦਾ। ਪਰ ਜਿਹੜੀ ਹੈਗੀ ਇਹਨੂੰ ਆਪਾਂ 50 ਦਾ ਨਹੀਂ ਮੰਨਣਾ, ਇਹ 20 ਗਾਈਆਂ ਦਾ ਹੀ ਮੰਨ ਸਕਦੇ ਆ ਵੀ 20 ਗਾਈਆਂ ਦਾ ਯੂਨਿਟ ਹੈ। ਔਰ 20 ਗਾਈਆਂ ਤੋਂ ਜਦੋਂ ਇਹ ਘਟਦੀਆਂ ਉਦੋਂ ਵੀ ਸਾਨੂੰ ਜਿਹੜਾ ਹੈਗਾ ਸਾਡੀ ਜੇਬ 'ਚ ਜਾਂਦੇ ਆ ਤੇ ਜਦੋਂ ਇਹ ਵੱਧਦੀਆਂ 24, 25, 30 ਤੇ ਜਾ ਵੜਦੀਆਂ ਉਦੋਂ ਵੀ ਸਾਡੀ ਜੇਬ 'ਚ ਜਾਂਦੇ ਆ। ਇਹਦੇ 'ਚ ਜਿਹੜੀ ਹੈਗੀ ਆ ਜੇ ਇਹਨੂੰ ਵਧਾਉਣਾ ਹੈ ਤੇ ਸਾਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਵੀ ਸਾਡਾ ਜਿਹੜਾ ਹੈਗਾ ਯੂਨਿਟ ਸਾਈਜ਼ ਉਹ 50 ਦਾ ਚਾਹੀਦਾ। ਸਾਡੇ ਕੋਲ ਜਿਹੜੀ ਹੈਗੀ ਆ 50 ਗਾਈਆਂ ਦੁੱਧ ਵਾਲੀਆਂ ਚਾਹੀਦੀਆਂ। ਜੇ 50 ਗਾਈਆਂ ਦੁੱਧ ਵਾਲੀਆਂ ਤੇ ਉਹਦੇ ਨਾਲ ਉਹੀ ਜਿਹੜੀ ਹੈਗੀ ਆ ਕੁਦਰਤ ਦਾ ਨਿਯਮ ਹੈ ਇੱਕ ਵੀ ਜਦੋਂ ਗਾਈਆਂ ਸੂੰਦੀਆਂ 50-50 ਜਿਹੜੀ ਹੈਗੀ ਆ 1% 10% ਵੱਧ ਜਾਂ ਘੱਟ ਸਕਦਾ ਮੇਲ ਫੀਮੇਲ ਜਿਹੜੇ ਕਾਫ ਹੁੰਦੇ ਬੱਚੇ ਆਉਂਦੇ ਆ ਉਹਦੇ 'ਚ ਜਿਹੜੀ ਹੈਗੀ ਆ 25% ਬੱਚੇ ਜਿਹੜੇ ਹੈਗੇ ਆ ਉਹ ਫੀਮੇਲ ਕਾਫ ਆਉਣਗੇ ਤੇ ਉਹ ਜਿਹੜੀ ਹੈਗੀਆਂ ਸਾਡੀਆਂ 25 ਦੂਜੇ ਤੀਜੇ ਸਾਲ ਨੂੰ ਜਿਹੜੀ ਹੈਗੀ ਆ ਜਿਹੜੇ ਜੁੜਦਾ ਯੂਨਿਟ ਉਹ ਬਣ ਜਾਂਦਾ। 25 ਜਿਹੜੀਆਂ ਹੈਗੀਆਂ ਗੱਭਣ ਵਹਿੜਾਂ, 25 ਜਿਹੜੀਆਂ ਹੈਗੀਆਂ ਵਹਿੜਾਂ ਔਰ 25 ਬੱਚੇ ਛੋਟੇ। 75 ਤੇ 50 125 ਦਾ ਯੂਨਿਟ ਸਾਈਜ਼ ਬਣ ਗਿਆ। ਪਰ ਇਹ ਜਿਹੜਾ ਹੈਗਾ ਸਾਡਾ ਜੇ ਆਪਾਂ ਸਹੀ ਲਾਈਏ ਤਾਂ 50 ਗਾਈਆਂ ਦਾ ਉਹ ਜਿਹੜਾ ਹੈਗਾ ਯੂਨਿਟ ਸਾਈਜ਼ ਹੈ ਤੇ ਇਹ ਵੀ ਪ੍ਰੋਫਿਟੇਬਲ ਹੈ। ਇੱਥੋਂ ਤੱਕ 50 ਤੱਕ ਜਿਹੜਾ ਹੈਗਾ ਅਸੀਂ ਫਾਰਮ ਨੂੰ ਮੈਨੂਅਲ ਚਲਾ ਸਕਦੇ ਹਾਂ। ਇਹਦੇ ਵਾਸਤੇ ਕੋਈ ਜ਼ਿਆਦਾ ਵੱਡੀ ਮਸ਼ੀਨਰੀ ਨਹੀਂ ਚਾਹੀਦੀ। ਇਹਦੇ ਵਾਸਤੇ ਆਮ ਮਸ਼ੀਨਰੀ ਲੈ ਕੇ ਅਸੀਂ ਕੰਮ ਕਰ ਸਕਦੇ ਹਾਂ। ਔਰ ਜਿਹੜੀ ਸਾਨੂੰ ਜਿਹੜੀ ਹੈਗੀ ਨਾਲ ਸਹਾਇਕ ਦੇ ਤੌਰ 'ਤੇ ਚਾਹੀਦੀ ਅਸੀਂ ਜਿਹੜੀ ਹੈਗੀ ਆ ਪਾਸੇ ਤੋਂ ਕਿਰਾਏ 'ਤੇ ਲੈ ਕੇ ਸੰਦ ਵੀ ਜਿਹੜੇ ਹੈਗੇ ਨਾਲ ਕੰਮ ਕਰਕੇ ਉਹ ਚਲਾ ਸਕਦੇ ਹਾਂ। ਜੇ ਅਸੀਂ 50 ਤੋਂ ਵੱਡਾ ਕਰਨਾ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਜਿਹੜਾ ਹੈਗਾ 200 ਗਾਂ ਦਾ ਜਿਹੜਾ ਹੈਗਾ ਯੂਨਿਟ ਘੱਟ ਤੋਂ ਘੱਟ ਚਾਹੀਦਾ। ਜਿਹੜਾ 200 ਤੋਂ ਘੱਟ ਦਾ ਜਿਹੜਾ ਯੂਨਿਟ ਹੈ ਉਹ ਮੈਨੂਅਲ ਨਹੀਂ ਚੱਲ ਸਕਦਾ। ਜੇ ਅਸੀਂ 200 ਦਾ ਯੂਨਿਟ ਚਲਾਉਣਾ ਹੈ ਤਾਂ ਉਹਨੂੰ ਜਿਹੜੀ ਹੈਗੀ ਆ ਪੂਰਾ ਮੈਕਨਾਈਜ਼ ਕਰਨਾ ਪਊਗਾ। ਜਿਹੜਾ ਮੈਕਨਾਈਜ਼ ਜੇ ਆਪਾਂ 200 ਤੋਂ ਘੱਟ ਗਾਈਆਂ ਦੇ ਯੂਨਿਟ ਨੂੰ ਮੈਕਨਾਈਜ਼ ਕਰ ਦਿੰਦੇ ਆ ਤੇ ਉਹ ਸਾਡਾ ਜਿਹੜਾ ਹੈਗਾ ਪੂਰਾ ਜਿਹੜੇ ਖਰਚੇ ਸਾਡੇ ਪੂਰੇ ਨਹੀਂ ਕੱਢ ਪਾਉਂਦਾ ਕਿਉਂਕਿ ਜਿਹੜੀ ਰਨਿੰਗ ਕਾਸਟ ਉਹ ਵੱਧ ਜਾਂਦੀ ਹੈ, ਉਹ ਸਾਡੇ ਖਰਚੇ ਨਹੀਂ ਕੱਢਦਾ। ਜਿਹੜੀ ਹੈਗੀ ਅਸੀਂ ਆਪਦੇ ਖਰਚੇ ਪੂਰੇ ਕੱਢਣੇ ਆ, ਆਪਦੇ ਫਾਰਮ ਨੂੰ ਵਧੀਆ ਢੰਗ ਨਾਲ ਚਲਾਉਣਾ ਚਾਹੁੰਦੇ ਆ ਤਾਂ ਜਿਹੜੀ ਹੈਗੀ ਆ ਮੈਕਨਾਈਜ਼ ਕਰਨਾ ਚਾਹੁੰਦੇ ਆ ਤਾਂ ਸਾਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਵੀ ਸਾਡੇ ਕੋਲ 200 ਗਾਂ ਜਿਹੜੀ ਹੈਗੀ ਦੁੱਧ ਵਾਲੀ ਔਰ ਜਿਹੜੀ ਹੈਗੀ ਆ ਉਹਦੇ ਨਾਲ 100 ਹੀਫਰ ਪ੍ਰੈਗਨੈਂਟ, 100 ਹੀਫਰ ਜਿਹੜੀ ਹੈਗੀ ਆ ਉਹ 1 ਸਾਲ ਦੀ ਔਰ 100 ਵੱਛੀ, ਤਾਂ 500 ਦਾ ਟੋਟਲ ਜਿਹੜਾ ਹੈਗਾ ਜੇ ਆਪਾਂ ਕਹੀਏ ਪੂਰੇ ਹੈਡ ਦਾ ਗਿਣਤੀ 500 ਹੋਊਗੀ ਪਰ 200 ਜਿਹੜੀ ਹੈਗੀ ਆ ਗਾਂ ਦੁੱਧ ਵਾਲੀ ਹੋਊਗੀ। ਉਹਨੂੰ ਆਪਾਂ ਮੈਕਨਾਈਜ਼ ਕਰ ਸਕਦੇ ਹਾਂ, ਮੈਕਨਾਈਜ਼ ਕਰਕੇ ਚਲਾ ਸਕਦੇ ਹਾਂ। ਜਿਹੜੀ ਸਾਡੀ ਸਭ ਤੋਂ ਵੱਡੀ ਜਿਹੜੀ ਹੈਗੀ ਆ ਜੇ ਮੈਂ ਕਹਿੰਦਾ ਵੀ ਫਾਰਮ ਜਿਹੜੇ ਹੈਗੇ ਆ ਜਿਹੜੇ ਨੁਕਸਾਨ 'ਚ ਗਏ ਆ, ਕੋਈ ਨਹੀਂ ਚਾਹੁੰਦਾ, ਨਾ ਹੀ ਕੋਈ ਬਿਨਾਂ ਉਤਸ਼ਾਹ ਤੋਂ, ਨਾ ਹੀ ਕੋਈ ਬਿਨਾਂ ਜਿਹੜੀ ਹੈਗੀ ਆ ਇਸ ਚੀਜ਼ ਤੋਂ ਸ਼ੌਂਕ ਤੋਂ ਇੱਧਰਲੇ ਪਾਸੇ ਆਉਂਦਾ। ਡੇਅਰੀ ਵਾਲੇ ਪਾਸੇ ਜਿੰਨੇ ਮੁੰਡੇ ਆਏ ਆ ਬੜੇ ਉਤਸ਼ਾਹ ਵਾਲੇ ਆਏ ਆ ਔਰ ਬੜੇ ਪੂਰੇ ਮਾਣ ਜੋਸ਼ੋ ਗੋਸ਼ ਨਾਲ ਆਏ ਆ। ਪਰ ਉੱਥੇ ਜਿਹੜੀ ਹੈਗੀ ਆ ਸਮੱਸਿਆ ਜਿਹੜੀ ਆਈ ਹੈ ਉਹ ਸਿਰਫ ਇਹੀ ਆਈ ਹੈ ਵੀ ਜੇ ਮਸ਼ੀਨਰੀਕਰਨ ਕੀਤਾ ਤੇ ਉਹ ਹਾਰਡ ਸਾਈਜ਼ ਉੱਥੇ ਨਹੀਂ ਗਿਆ ਤੇ ਜੇ ਹਾਰਡ ਸਾਈਜ਼ ਵੱਡਾ ਹੋ ਗਿਆ ਤਾਂ ਉਹ ਜਿਹੜਾ ਹੈਗਾ ਉਹਨੂੰ ਮਸ਼ੀਨਰੀਕਰਨ ਕੀਤਾ ਗਿਆ। ਇਸੇ ਕਰਕੇ ਜਿਹੜਾ ਹੈਗਾ ਸਾਡੇ ਫਾਰਮਾਂ ਦੇ ਵਿੱਚ ਜਿਹੜੀ ਹੈਗੀ ਆ ਵੱਡਾ ਆਇਆ। ਬਾਕੀ ਇਹਦੇ ਨਾਲ ਇਹ ਹੈ ਵੀ ਸਾਨੂੰ ਕਰਨਾ ਚਾਹੀਦਾ ਵੀ ਜਿਹੜੇ ਸਾਡੇ ਫਾਰਮ ਦੀ ਜਿੰਨੇ ਵੀ ਸਾਡੇ ਫਾਰਮ ਦੀ ਉਪਜ ਹੈ, ਜਿੰਨਾ ਸਾਡੇ ਕੋਲ ਦੁੱਧ ਹੈ, ਚਾਹੇ ਉਹਨੂੰ ਜਿਹੜੀ ਹੈਗੀ ਕਿਸੇ ਪਾਸੇ ਵੀ ਅਸੀਂ ਜਿਹੜੀ ਹੈਗੀ ਚਾਹੇ ਪ੍ਰੋਸੈਸ ਕਰੀਏ, ਚਾਹੇ ਉਹ ਸਿੱਧਾ ਵੇਚੀਏ, ਚਾਹੇ ਉਹ ਕਿਵੇਂ ਵੀ ਵੇਚੀਏ, ਅਸੀਂ ਕੋਸ਼ਿਸ਼ ਕਰੀਏ ਪਲਾਂਟ ਨੂੰ ਸਾਡਾ ਦੁੱਧ ਹੈ ਜਿਹੜਾ ਉਹ ਘੱਟ ਤੋਂ ਘੱਟ ਜਾਵੇ।
ਸਾਡਾ ਜਿਹੜਾ ਹੈਗਾ ਦੁੱਧ ਜਿਹੜਾ ਹੈਗਾ ਉਹ ਸਿੱਧਾ ਜਿਹੜਾ ਹੈਗਾ ਜੇ ਕਿਸੇ ਵਰਤੋਂ 'ਚ ਲਿਆਂਦਾ ਜਾ ਸਕਦਾ, ਜੇ ਅਸੀਂ ਲਿਆਵਾਂਗੇ ਤੇ ਫਿਰ ਹੀ ਇਹ ਜਿਹੜੀ ਹੈਗੀ ਆ ਸਾਡੀ ਆਮਦਨ ਵੱਧ ਸਕਦੀ ਹੈ। ਨਹੀਂ ਹੁਣ ਜਿਹੜੀ ਹੈਗੀ ਆ ਪਲਾਂਟ ਨੂੰ ਦੁੱਧ ਪਾ ਕੇ ਤਾਂ ਜਿਹੜੀ ਹੈਗੀ ਆ ਕੋਈ ਬੜਾ ਲੱਭਤ ਵਾਲੇ ਪਾਸੇ ਨੂੰ ਨਹੀਂ ਜਾਂਦਾ। ਠੀਕ ਹੈ ਜੀ, ਧੰਨਵਾਦ।